ਹੈਲੋ ਦੋਸਤੋ, ਵੈਲਕਮ ਹੈ ਜੀਕੇ ਪੰਜਾਬੀ ਚੈਨਲ ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਦੋਸਤੋ ਤੁਹਾਨੂੰ ਦੱਸੂਗਾ ਕਿ ਜੇ ਤੁਸੀਂ ਕੋਈ ਵੀ ਆਪਣੇ ਘਰ ਦੇ ਵਿੱਚ ਅਪਗ੍ਰੇਡਿੰਗ ਦਾ ਪਲਾਨ ਕਰ ਰਹੇ ਆ ਆਪਣੀ ਫਲੋਰ ਨੂੰ, ਜੇ ਤੁਸੀਂ ਤੁਹਾਡੇ ਕਾਰਪੇਟ ਤੋਂ ਲੈਮੀਨੇਟ ਜਾਂ ਹਾਰਡਵੁੱਡ ਫਲੋਰ ਤੁਸੀਂ ਲਵਾਉਣਾ ਚਾਹੁੰਦੇ ਆ, ਉਸ ਵਿੱਚ ਤੁਸੀਂ ਆਪਣੇ ਬਜਟ ਦੇ ਵਿੱਚ ਕਿਵੇਂ ਕੰਟਰੋਲ ਕਰ ਸਕਦੇ ਆ, ਤੁਸੀਂ ਕੁਝ ਪੈਸੇ ਕਿੱਦਾਂ ਬਚਾ ਸਕਦੇ ਆ। ਜਿਵੇਂ ਕਿ ਆਹ ਮੇਨ ਜਿਹੜਾ ਆਪਣਾ ਕਮਰਾ ਵਾ, ਇਹਦੇ ਵਿੱਚ ਮੈਂ ਲੈਮੀਨੇਟ ਫਲੋਰ ਇੰਸਟਾਲ ਕੀਤੀ ਹੈ। ਇਹਦੇ ਵਿੱਚ ਪਹਿਲਾਂ ਕਾਰਪੇਟ ਫਲੋਰ ਸੀਗੀ ਦੋਸਤੋ। ਇਹਦੇ ਵਿੱਚ ਜਿਹੜਾ ਇੱਕ ਸਭ ਮਿੰਟ। ਤੋਂ ਇੰਪੋਰਟੈਂਟ ਪਾਰਟ ਆ ਬੇਸਬੋਰਡ ਆ ਦੋਸਤੋ, ਜਿਹੜਾ ਕਿ ਆਪਣੇ ਕਮਰੇ ਦੇ ਵਿੱਚ ਚਾਰੇ ਪਾਸੇ ਕੰਧ ਦੇ ਨਾਲ ਲੱਗਿਆ ਹੋਇਆ ਬੇਸਬੋਰਡ। ਜੇ ਤੁਸੀਂ ਕਿਸੇ ਵੀ ਕਾਂਟਰੈਕਟਰ ਤੋਂ ਜਾਂ ਕਿਸੇ ਤੋਂ ਵੀ ਕੰਮ ਕਰਾਉਂਦੇ ਆ, ਉਹ ਇਹ ਬੇਸਬੋਰਡ ਨੂੰ ਨਹੀਂ ਲਾਉਂਦੇ। ਉਹ ਤੁਹਾਨੂੰ ਕਹਿਣਗੇ ਕਿ ਅਸੀਂ ਇਸ ਤੇ ਕੁਆਟਰ ਰਾਉਂਡ ਲਾਵਾਂਗੇ ਨਾਲ, ਤੇ ਜਿਹਦੇ ਨਾਲ ਤੁਹਾਡੇ ਜਿਹੜਾ ਇਹਦੇ ਵਿੱਚ ਬਜਟ ਆ ਸਿਰਫ ਐਡੇ ਕੁ ਕਮਰੇ ਦਾ 12 ਫੁੱਟ ਬਾਏ 12 ਦਾ, ਉਹ ਘੱਟ ਤੋਂ ਘੱਟ 100-200 ਡਾਲਰ ਵਿੱਚ ਵਾਧਾ ਹੋ ਜਾਂਦਾ। ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ ਕਿ ਤੁਸੀਂ ਉਹ ਜਿਹੜਾ ਬੇਸਬੋਰਡ ਆ ਉਹਨੂੰ ਕਿਵੇਂ ਰਿਮੂਵ ਕਰ ਸਕਦੇ ਆ ਬਿਨਾਂ ਉਹਨੂੰ ਡੈਮੇਜ ਕੀਤੇ ਤੋਂ, ਤੇ ਤੁਸੀਂ ਉਸੇ ਬੇਸਬੋਰਡ ਨੂੰ ਲਾ ਕੇ ਉਸੇ ਨੂੰ ਦੁਬਾਰੇ ਲਾ ਸਕਦੇ ਆ। ਤੇ ਚਲੋ ਹੁਣ ਮੈਂ ਤੁਹਾਨੂੰ ਦੱਸਦਾ ਸਟੈਪ ਬਾਏ ਸਟੈਪ ਕਿ ਇਹਨੂੰ ਤੁਸੀਂ ਕਿਵੇਂ ਬੇਸਬੋਰਡ ਨੂੰ ਲਾ ਕੇ ਉਸੇ ਨੂੰ ਦੁਬਾਰੇ ਲਾ ਸਕਦੇ ਆ। ਜਿਹੜਾ ਰੂਮ ਆ ਦੋਸਤੋ, ਇਹ ਹੈਗਾ ਲੈਮੀਨੇਟ ਇੰਸਟਾਲ ਕਰ ਤੋਂ ਪਹਿਲਾਂ ਇਹਦੇ ਵਿੱਚ ਹਲੇ ਕਾਰਪੇਟ ਹੀ ਆ। ਬੇਸਬੋਰਡ ਲਾਉਣ ਦੇ ਲਈ ਮੈਂ ਸਭ ਤੋਂ ਪਹਿਲਾਂ ਦੋਸਤੋ ਜਿਹੜੀ ਇਹ ਕਾਰਪੇਟ ਨੂੰ ਰਿਮੂਵ ਕਰ ਲਿਆ, ਕਾਰਪੇਟ ਨੂੰ ਕਮਰੇ ਦੇ ਵਿੱਚੋਂ ਬਾਹਰ ਕੱਢਤਾ। ਤੇ ਕਾਰਪੇਟ ਨੂੰ ਕੱਢਣ ਤੋਂ ਬਾਅਦ ਜਿਹੜਾ ਬੇਸਬੋਰਡ ਆ ਦੋਸਤੋ, ਇਹਨੂੰ ਆਪਣਾ ਫੁੱਲ ਐਕਸੈਸ ਮਿਲ ਗਿਆ ਕਿ ਬੇਸਬੋਰਡ ਲਾਉਣਾ ਬਹੁਤ ਸੌਖਾ ਹੋ ਜਾਂਦਾ। ਤੇ ਫਿਰ ਮੇਰਾ ਸੈਕੰਡ ਸਟੈਪ ਦੋਸਤੋ, ਮੈਂ ਕੀ ਕੀਤਾ, ਜਿਹੜਾ ਇੱਕ ਸ਼ਾਰਪ ਨਾਈਫ ਲਿਆ, ਜਿਹੜਾ ਯੂਟਿਲਿਟੀ ਨਾਈਫ ਆ, ਮੈਂ ਉਹ ਜਿੰਨਾ ਵੀ ਆਪਣਾ ਬੇਸਬੋਰਡ ਸੀਗਾ ਉਹਦੇ ਉੱਪਰ ਜਿੱਥੇ ਜਿਹੜਾ ਇਹਦਾ ਜੁਆਇੰਟ ਆ ਵਾਲ ਦੇ ਨਾਲ ਜੁਆਇੰਟ ਹੁੰਦਾ, ਤਾਂ ਜਿੰਨੇ ਵੀ ਕਾਰਨਰ ਆ, ਜਿੰਨੇ ਵੀ ਇਹਦੇ ਜੁਆਇੰਟ ਲੱਗੇ ਹੋਏ, ਮੈਂ ਸਾਰਿਆਂ ਤੇ ਜਿਹੜਾ ਸ਼ਾਰਪ ਨਾਈਫ ਆ ਉਹਦੇ ਨਾਲ ਇੱਕ ਕੱਟ ਮਾਰ ਲਿਆ। ਕਿ ਤੁਸੀਂ ਦੇਖ ਸਕਦੇ ਆ ਵੀਡੀਓ ਦੇ ਵਿੱਚ ਮੈਂ ਕਿਵੇਂ ਆਪਣੇ ਬੇਸਬੋਰਡ ਦੇ ਉੱਤੇ ਤੇ ਜਿਹੜੇ ਮੇਰੇ ਕਾਰਨਰਾਂ ਨੂੰ ਮੈਂ ਕੱਟ ਰਿਹਾ। ਇਸ ਤਰ੍ਹਾਂ ਕੱਟਣ ਦੇ ਨਾਲ ਦੋਸਤੋ ਜਿਹੜਾ ਕਿ ਜਦੋਂ ਇਹ ਬੇਸਬੋਰਡ ਇੰਸਟਾਲ ਕੀਤਾ ਗਿਆ, ਇੰਸਟਾਲ ਕਰਨ ਤੋਂ ਬਾਅਦ ਵਿੱਚ ਇੱਥੇ ਜਿਹੜੇ ਇਹ ਗੈਪ ਭਰਨ ਲਈ ਇੱਕ ਤਰ੍ਹਾਂ ਦੀ ਉਹ ਸਿਲੀਕੋਨ ਜੀ ਯੂਜ਼ ਕਰਦੇ ਆ, ਜਿਹੜੀ ਕਿ ਉਹ ਬਹੁਤ ਸਟਰੋਂਗ ਹੁੰਦੀ ਹੈ, ਉਹ ਗਲੂ ਵਾਂਗੂ ਚਿੰਬੜ ਜਾਂਦੀ ਹੈ। ਜੇ ਤੁਸੀਂ ਬੇਸਬੋਰਡ ਨੂੰ ਲਾਉਣ ਦੀ ਕੋਸ਼ਿਸ਼ ਕਰੋਗੇ, ਜਾਂ ਤਾਂ ਫਿਰ ਬੇਸਬੋਰਡ ਜਿਹੜਾ ਉੱਤੋਂ ਕਰੈਕ ਹੋ ਜਾਊਗਾ, ਡੈਮੇਜ ਹੋ ਜਾਊਗਾ, ਤੇ ਜਾਂ ਫਿਰ ਜਿਹੜੀ ਤੁਹਾਡੀ ਇਹ ਕੰਧ ਆ ਇਹਦੇ ਉੱਤੋਂ ਜਿਹੜਾ ਪੇਂਟ ਆ ਜਾਂ ਤੁਹਾਡਾ ਜਿਹੜਾ ਟੈਕਸਚਰ ਬਣਿਆ ਹੋਇਆ ਡਰਾਈ ਵਾਲ ਦਾ, ਉਹਨੂੰ ਇਹ ਪੂਰੀ ਇਹਦੀ ਸ਼ਿਲਪ ਹੀ ਲਾ ਦੂਗਾ, ਤੇ ਜਿਹਦੇ ਨਾਲ ਜਿਹੜਾ ਤੁਹਾਡਾ ਇਹ ਪ੍ਰੋਜੈਕਟ ਆ ਉਹ ਥੋੜਾ ਜਿਹਾ ਹੋਰ ਹਾਰਡ ਹੋ ਜਾਣਾ, ਤੇ ਤੁਹਾਨੂੰ ਦੁਬਾਰੇ ਆਪਣੀ ਵਾਲ ਨੂੰ ਜਾਂ ਕੰਧ ਨੂੰ ਜਿਵੇਂ ਪੇਂਟ ਕਰਨਾ ਪੈਣਾ ਵਾ। ਤੇ ਇਸ ਤਰ੍ਹਾਂ ਮੈਂ ਜਦੋਂ ਸਾਰੇ ਇੱਕ ਵਾਰ ਨਾਈਫ ਫੇਰਤਾ ਦੋਸਤੋ, ਫਿਰ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਪ੍ਰਾਈਵਰ ਚਾਹੀਦਾ, ਤੇ ਤੁਸੀਂ ਇੱਕ ਕਿਸੇ ਵੀ ਕਾਰਨਰ ਤੇ ਪਹਿਲਾਂ ਪਾ ਕੇ ਉਹਨੂੰ ਵਿਚਾਲਿਓਂ ਨਹੀਂ ਸਟਾਰਟ ਕਰਨਾ, ਇੱਕ ਸਾਈਡ ਤੋਂ ਸਟਾਰਟ ਕਰਨਾ, ਫਿਰ ਹੈਮਰ ਨਾਲ ਤੁਸੀਂ ਇਹਨੂੰ ਠੋਕ ਦੇਣਾ। ਜਦੋਂ ਚੰਗੀ ਤਰ੍ਹਾਂ ਠੋਕੋਗੇ ਦੋਸਤੋ, ਮੇਕ ਸ਼ੋਰ ਕਰਿਓ ਕਿ ਤੁਸੀਂ ਜਿਹੜਾ ਉੱਪਰ ਐਜ ਆ ਉਹਦੇ ਤੇ ਨਹੀਂ ਤੁਸੀਂ ਪ੍ਰੈਸ਼ਰ ਪਾਉਣਾ, ਇਹਨੂੰ ਵਿਚਾਲੇ ਪ੍ਰੈਸ਼ਰ ਪਾਉਣਾ। ਬਸ ਤੁਸੀਂ ਇਸ ਤਰ੍ਹਾਂ ਉਹਨੂੰ ਸ਼ੇਕ ਜਿਹਾ ਕਰੀ ਜਾਣਾ, ਤੇ ਜਿਹੜਾ ਪੀਸ ਆ ਉਹ ਆ ਜਾਣਾ ਦੋਸਤੋ। ਤੇ ਤੁਹਾਨੂੰ ਇਹ ਵੀ ਇੱਕ ਥੋੜਾ ਜਿਹਾ ਪਹਿਲਾਂ ਪਤਾ ਹੋਣਾ ਚਾਹੀਦਾ ਕਿ ਕਿਹੜਾ ਪੀਸ ਜਿਹੜਾ ਬੇਸਬੋਰਡ ਦਾ, ਇਹ ਇੱਕ ਦੂਜੇ ਦੇ ਉੱਪਰ ਓਵਰਲੇ ਹੁੰਦੇ ਆ, ਜਿਹੜਾ ਥਰਡਾ ਪੀਸ ਉਹਨੂੰ ਪਹਿਲਾਂ ਲਾਉਣਾ, ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਬੇਸਬੋਰਡ ਦਾ ਪੀਸ ਲਾਇਆ ਦੋਸਤੋ, ਉਹਨੂੰ ਤੁਸੀਂ ਨੰਬਰ ਲਾ ਦੇਣਾ। ਮੈਂ ਕੰਧ ਤੇ ਵੀ ਨੰਬਰ ਲਿਖ ਦੇਣਾ, ਤੇ ਬੇਸਬੋਰਡ ਦੇ ਪੀਸ ਦੇ ਪਿੱਛੇ ਵੀ ਤੁਸੀਂ ਇੱਕ ਨੰਬਰ ਲਾ ਦੇਣਾ, ਕਿਉਂਕਿ ਜਦੋਂ ਤੁਸੀਂ ਇਹ ਨੰਬਰ ਲਾਓਗੇ, ਇਹ ਤੁਹਾਨੂੰ ਫਿਰ ਜਦੋਂ ਤੁਸੀਂ ਇਹਨੂੰ ਬੈਕ ਤੁਸੀਂ ਦੁਬਾਰੇ ਲਾਉਣਾ ਵਾ, ਉਹ ਤੁਹਾਨੂੰ ਬਹੁਤ ਹੀ ਸੌਖਾ ਹੋ ਜਾਣਾ ਵਾ। ਕੋਈ ਤੁਹਾਨੂੰ ਪੀਸ ਲੱਭਣ ਦੇ ਵਿੱਚ ਤੁਹਾਨੂੰ ਸਟਰਗਲ ਨਹੀਂ ਕਰਨਾ ਪੈਣਾ। ਇਸ ਤਰ੍ਹਾਂ ਤੁਸੀਂ ਆਪਣਾ ਜਿਹੜਾ ਬੇਸਬੋਰਡ ਆ ਲਾ ਦੇਣਾ। ਤੇ ਦੂਜਾ ਜਿਹੜਾ ਪੀਸ ਆ ਦੋਸਤੋ, ਤੁਸੀਂ ਦੇਖ ਸਕਦੇ ਆ, ਇਹ ਜਿਹੜਾ ਮੇਰਾ ਲੰਬਾ ਪੀਸ ਆ, ਲੰਬੇ ਪੀਸ ਜਿਹੜੇ ਆ ਉਹ ਹੋਰ ਵੀ ਬਹੁਤ ਸੌਖੇ ਆ ਲਾਉਣੇ। ਉਹਦੇ ਲਈ ਤੁਸੀਂ ਬਸ ਪਹਿਲਾਂ ਇੱਕ ਪਾਸੇ ਤੋਂ ਸ਼ੁਰੂ ਕਰ ਲੈਣਾ, ਵਿਚਾਲੇ ਸ਼ੁਰੂ ਨਹੀਂ ਕਰਨਾ, ਸਿਰਫ ਇੱਕ ਸਾਈਡ ਤੋਂ ਸ਼ੁਰੂ ਕਰਨਾ। ਜਦੋਂ ਤੁਸੀਂ ਇੱਕ ਸਾਈਡ ਤੋਂ ਇਸੇ ਤਰ੍ਹਾਂ ਤੁਸੀਂ ਫਿਰ ਹੱਥ ਨਾਲ ਉਹਨੂੰ ਪੀਸ ਨੂੰ ਲਾਈ ਜਾਣਾ। ਤੇ ਤੁਸੀਂ ਜਿਹੜਾ ਆਪਣਾ ਨਾਈਫ ਆ ਇਹਨੂੰ ਵੀ ਤੁਸੀਂ ਹੈਂਡੀ ਰੱਖਣਾ ਦੋਸਤੋ। ਜੇ ਤੁਸੀਂ ਦੇਖਿਆ ਕਿਤੇ ਕਿ ਇਹ ਜਿਹੜਾ ਸਿਲੀਕੋਨ ਜਿਹਾ ਜੁੜਿਆ ਹੋਇਆ, ਤਾਂ ਤੁਸੀਂ ਦੁਬਾਰੇ ਨਾਈਫ ਨਾਲ ਉਹਨੂੰ ਕੱਟ ਸਕਦੇ ਆ। ਇਸ ਤਰ੍ਹਾਂ ਜਦੋਂ ਤੁਸੀਂ ਸਾਰਾ ਪੀਸ ਲਾ ਲਿਆ ਦੋਸਤੋ, ਤੇ ਇਹ ਪੀਸ ਜਿਹੜੇ ਹੁੰਦੇ ਆ ਜਦੋਂ ਤੁਸੀਂ ਬੇਸਬੋਰਡ ਲਾਓਗੇ, ਤਾਂ ਕਈਆਂ ਦੇ ਵਿੱਚ ਜਿਹੜੇ ਆ ਜਿਹੜੀਆਂ ਨੇਲਸ ਵਗੈਰਾ ਵਾ ਉਹ ਲੱਗੀਆਂ ਰਹਿ ਜਾਂਦੀਆਂ ਹੁੰਦੀਆਂ। ਉਹਨਾਂ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਨੇਲ ਲਾਉਣ ਵਾਲਾ ਟੂਲ ਯੂਜ਼ ਕਰਕੇ ਉਹਨਾਂ ਨੂੰ ਤੁਸੀਂ ਪੱਟ ਲੈਣਾ ਵਾ, ਤਾਂ ਕਿ ਉਹ ਜੇ ਤੁਸੀਂ ਕਿਤੇ ਇਹ ਬੇਸਬੋਰਡ ਨੂੰ ਰੱਖਦੇ ਆ ਬਾਈ ਮਿਸਟੇਕ, ਜੇ ਤੁਸੀਂ ਉਹਦੇ ਤੇ ਸਟੈਪ ਕਰਤਾ ਜਾਂ ਕੋਈ ਗੱਲਬਾਤ ਹੋ ਗਈ, ਤਾਂ ਤੁਹਾਡੇ ਜਿਹੜਾ ਉਹ ਪੈਰ ਦੇ ਵਿੱਚ ਜਾਂ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਨਾ ਹੋਵੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਜਿਹੜਾ ਇਹ ਹੈ ਇਹਦੇ ਮੈਂ ਇਸੇ ਤਰ੍ਹਾਂ ਜਿਹੜਾ ਆਹ ਟੂਲ ਯੂਜ਼ ਕਰਕੇ ਮੈਂ ਸਾਰੀਆਂ ਜਿਹੜੇ ਇਹਦੇ ਲਾ ਲਿਆ ਨੇਲ। ਸੋ ਇਸੇ ਤਰ੍ਹਾਂ ਤੁਸੀਂ ਦੋਸਤੋ ਸਾਰੇ ਜਿਹੜੇ ਪੀਸ ਆ ਬੇਸਬੋਰਡ ਦੇ ਲਾ ਲੈਣੇ ਆ, ਤੇ ਉਹਨਾਂ ਦੀਆਂ ਮੇਖਾਂ ਕੱਢ ਕੇ ਤੇ ਉਹਨਾਂ ਨੂੰ ਇੱਕ ਪਾਸੇ ਸੇਫ ਜਗ੍ਹਾ ਤੇ ਰੱਖ ਦਿਓ, ਤਾਂ ਕਿ ਇਹ ਟੁੱਟੇ ਨਾ। ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦਿਆਂ ਕਿ ਇੱਥੇ ਇੱਕ ਤੁਹਾਡੇ ਕੋਲੇ ਹੋਰ ਮੌਕਾ, ਬਹੁਤ ਵਧੀਆ ਮੌਕਾ, ਤੁਸੀਂ ਬੇਸਬੋਰਡ ਨੂੰ ਬਾਹਰ ਲਿਜਾ ਕੇ ਇਹਨੂੰ ਜੇ ਤੁਸੀਂ ਪੇਂਟ ਕਰਨਾ ਚਾਹੁੰਦੇ ਆ, ਤਾਂ ਤੁਸੀਂ ਆਪਣਾ ਪੇਂਟ ਕਰ ਸਕਦੇ ਆ।
क्योंकि जो बेसबोर्ड कंध ते हुंदा ते सोनू काफ़ी कुछ करना पैंदा, सोनू टेप लाउणी पैंदी है कि सिर्फ एक बेसबोर्ड नूं तुसीं पेंट करता तो तुहाडा रूम आ वो होर भी बड़ा ब्राइट ते तुहाडा जिहड़ा प्रोजेक्ट होर बहुत सोहना लगूगा दोस्तों। तो तुसीं देखो कि मैं इसे तरह जिहड़े ये बेसबोर्ड मैं पीस बाय पीस लाई जाना ते इन्हां दीयां मैं मेखां कढ के इन्हां नूं साफ करके ते फिर मैं इन्हां दे मगर जिहड़े नंबर लाई जाना ते मैनूं इस तरह जिहड़ा बहुत ही प्रोजेक्ट मेरा सौखा होगा। ਤੇ ਹੁਣ ਦੋਸਤੋ ਫਲੋਰ ਇੰਸਟਾਲ ਕਰਨ ਤੋਂ ਬਾਅਦ ਚ ਆਪਣਾ ਟਾਈਮ ਆ ਗਿਆ ਬੇਸਬੋਰਡ ਨੂੰ ਇੰਸਟਾਲ ਕਰਨ ਦਾ। ਤੇ ਮੈਂ ਕੀ ਕੀਤਾ, ਉਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਆਪਣਾ ਬੇਸਬੋਰਡ ਲਾਏ ਸੀ ਪੀਸ ਨੰਬਰ ਦੇ ਹਿਸਾਬ ਨਾਲ ਮੈਂ ਸਾਰੇ ਕਮਰੇ ਦੇ ਵਿੱਚ ਉਹਨਾਂ ਨੂੰ ਮੈਂ ਉਸੇ ਤਰ੍ਹਾਂ ਰੱਖ ਲਿਆ। ਤੇ ਇਹਦੇ ਲਈ ਆਪਾਂ ਨੂੰ ਜਿਹੜੇ ਹੈਗੇ ਕੁਝ ਕੁ ਟੂਲ ਚਾਹੀਦੇ, ਜਿਵੇਂ ਕਿ ਆ ਮੇਰੇ ਕੋਲ ਇੱਕ ਛੋਟਾ ਜਿਹਾ ਪੋਰਟੇਬਲ 에ਅਰ ਕੰਪਰੈਸਰ ਆ ਦੋਸਤੋ, ਤੇ ਆਪਾਂ ਨੂੰ 에ਅਰ ਨੇਲ ਗਨ ਚਾਹੀਦੀ ਆ। ਤੇ मैं 18 गेज ਦੀਆਂ ਤੇ 2 ਇੰਚ ਲੰਬੀਆਂ ਜਿਹੜੀਆਂ ਬ੍ਰੈਡ ਨੇਲਸ ਯੂਜ਼ ਕਰ ਰਹੇ ਹਾਂ ਬੇਸਬੋਰਡ ਨੂੰ ਇੰਸਟਾਲ ਕਰਨ ਦੇ ਲਈ। ਇਹ ਬਹੁਤ ਸੌਖਾ ਦੋਸਤੋ, ਪੀਸ ਤੁਸੀਂ ਜਿੱਥੋਂ ਲਾਇਆ ਉੱਥੇ ਹੀ ਉਸੇ ਤਰ੍ਹਾਂ ਪੀਸ ਰੱਖ ਕੇ 10 ਤੋਂ 12 ਇੰਚ ਦੀ ਦੂਰੀ ਤੇ ਤੁਸੀਂ ਬਸ ਜਿਹੜੀ ਬ੍ਰੈਡ ਨੇਲ ਆ 에ਅਰ ਗਨ ਦੇ ਨਾਲ ਤੁਸੀਂ ਲਾ ਦੇਣੀਆਂ ਵਾ। ਤੁਸੀਂ ਦੇਖ ਸਕਦੇ ਆ ਕਿ ਮੈਂ ਇਹਨਾਂ ਨੂੰ ਲਾ ਰਿਹਾ ਆਸਾਨੀ ਦੇ ਨਾਲ, ਇਹ ਕੋਈ ਬੜਾ ਔਖਾ ਕੰਮ ਨਹੀਂਗਾ। ਜੇ ਤੁਹਾਡੇ ਕੋਲ ਟੂਲ ਹੈਗੇ, ਜੇ ਨਹੀਂ ਵੀ ਤੁਸੀਂ ਇਹ ਜਿਹੇ ਨੇਲ ਹੈਗੇ ਤਾਂ ਤੁਸੀਂ ਜਿਹੜੇ ਆਪਣੇ ਹੈਮਰ ਦੇ ਨਾਲ ਵੀ ਤੁਸੀਂ ਇਹ ਛੋਟੀਆਂ ਮੇਖਾਂ ਲਾ ਸਕਦੇ ਆ। ਤੇ ਜਦੋਂ ਮੈਂ ਲਾਸਟ ਈਅਰ ਦੋਸਤੋ ਮੈਂ ਆਪਣਾ ਜਿਹੜਾ ਥੱਲੇ ਲਈ ਗਰਾਊਂਡ ਫਲੋਰ ਦੇ ਉੱਤੇ ਮੈਂ ਜਦੋਂ ਅਪਗ੍ਰੇਡ ਕੀਤਾ ਸੀ ਉਦੋਂ ਵੀ ਮੈਂ ਸਾਰਾ ਬੇਸਬੋਰਡ ਲਾਇਆ ਸੀ, ਪਰ ਮੈਂ ਉਦੋਂ ਇਹਨਾਂ ਨੂੰ ਨੰਬਰ ਨਹੀਂ ਸੀ ਦਿੱਤੇ ਤੇ ਮੈਂ ਉਦੋਂ ਬਹੁਤ ਕੁਝ ਸਿੱਖਿਆ। ਤੇ ਇਸ ਟਾਈਮ ਜਿਹੜਾ ਮੇਰਾ ਪ੍ਰੋਜੈਕਟ ਆ ਬਹੁਤ ਸੌਖਾ ਹੋ ਗਿਆ। ਤਾਂ ਹੀ ਮੈਂ ਡਿਸਾਈਡ ਕੀਤਾ ਕਿ ਆਪਾਂ ਵੀਡੀਓ ਬਣਾਈਏ ਕਿ ਜਿਸ ਕਿਸੇ ਨੇ ਵੀ ਇਸੇ ਤਰ੍ਹਾਂ ਦਾ ਕੋਈ ਪ੍ਰੋਜੈਕਟ ਕਰਨਾ ਹੋਵੇ ਉਹ ਜਿਹੜੇ ਇਹਨਾਂ ਨੂੰ ਟਿਪਸ ਨੂੰ ਯੂਜ਼ ਕਰਕੇ ਨਾਲੇ ਤਾਂ ਕੁਛ ਪੈਸੇ ਬਚਾ ਸਕਦੇ ਆ ਤੇ ਨਾਲੇ ਟਾਈਮ ਬਚਾ ਸਕਦੇ ਆ। ਤੇ ਇਸ ਤਰ੍ਹਾਂ ਮੈਂ ਜਿਹੜਾ ਇਹ ਪੀਸ ਬਾਏ ਪੀਸ ਸਾਰਾ ਬੇਸਬੋਰਡ ਇੰਸਟਾਲ ਕਰਤਾ ਦੋਸਤੋ। ਇੰਸਟਾਲ ਕਰਨ ਤੋਂ ਬਾਅਦ ਮੈਂ ਤੁਹਾਨੂੰ ਦੱਸ ਦਿਆਂ ਕਿ ਮੈਂ ਇਹ ਮਿਸ ਕਰਤਾ, ਵੀਡੀਓ ਦੇ ਵਿੱਚ ਰਿਕਾਰਡ ਨਹੀਂ ਕੀਤਾ ਕਿ ਬੇਸਬੋਰਡ ਇੰਸਟਾਲ ਕਰਨ ਤੋਂ ਬਾਅਦ ਜਿੰਨੇ ਵੀ ਇਹਦੇ 'ਚ ਮੇਰੇ ਕਰੈਕਸ ਜਾਂ ਗੈਪ ਸੀਗੇ ਜਾਂ ਉੱਪਰੋਂ ਜਿਹੜੀ ਲਾਈਕ ਟਾਪ ਕਾਰਨਰ ਦੇ ਵਿੱਚ ਬੇਸਬੋਰਡ ਦੇ ਉੱਤੇ ਮੈਂ ਸਾਰੇ ਜਿਹੜਾ ਆਪਣਾ ਡਰਾਈਵਲ ਕੰਪਾਊਂਡ ਦੇ ਨਾਲ ਮੈਂ ਸਾਰੇ ਗੈਪ ਭਰੇ ਆ, ਕਿਉਂਕਿ ਜਿਹੜਾ ਡਰਾਈਵਲ ਕੰਪਾਊਂਡ ਆ ਉਹ ਬਹੁਤ ਸੌਖਾ ਵਾ ਸਾਫ਼ ਕਰਨਾ। ਤੇ ਮੈਂ ਇਸ ਕਮਰੇ ਦੇ ਵਿੱਚ ਹਿਸਾਬ ਲਾਵਾਂ ਤਾਂ ਦੋਸਤੋ ਜਿਹੜਾ ਇਹ ਮੇਰਾ ਕਮਰਾ ਵਾ ਇਹ ਘੱਟ ਤੋਂ ਘੱਟ 80 ਲੀਨੀਅਰ ਫਿੱਟ ਮੈਨੂੰ ਕੁਆਟਰ ਰਾਊਂਡ ਚਾਹੀਦਾ ਸੀਗਾ, ਜਿਹੜੀ ਕਿ ਮੇਰੀ ਕੈਲਕੂਲੇਸ਼ਨ ਆ। ਤੇ 10% ਵੇਸਟ ਵਗੈਰਾ ਆਪਾਂ ਕੱਢ ਕੇ ਜੇ ਆਪਾਂ ਇੱਥੇ ਕੁਆਟਰ ਰਾਊਂਡ ਇੰਸਟਾਲ ਕਰਨਾ ਹੁੰਦਾ ਤਾਂ ਆਪਾਂ ਨੂੰ 100 ਲੀਨੀਅਰ ਫਿੱਟ ਚਾਹੀਦਾ ਸੀ। ਤੇ ਜੇ ਇਹ ਕੁਆਟਰ ਰਾਊਂਡ ਤੁਸੀਂ ਲੋਕਲ ਸਟੋਰ ਤੋਂ ਲੈਂਦੇ ਹੋ 80 ਸੈਂਟ ਲੀਨੀਅਰ ਫਿੱਟ ਦੇ ਹਿਸਾਬ ਨਾਲ ਆਉਂਦਾ ਦੋਸਤੋ। ਤੇ ਜਿਹੜਾ ਕਿ ਇਹਦੇ ਤੇ ਮੈਂ ਅਪਰੋਕਸੀਮੇਟਲੀ $100 ਆ ਜਿਹੜਾ ਮੈਂ ਸੇਵ ਕਰ ਲਿਆ। ਤੇ ਮੇਰਾ ਟੋਟਲ ਟਾਈਮ ਲੱਗਿਆ ਇਹਨੂੰ ਲਾਉਣ ਦੇ ਤੇ ਲਾਉਣ ਦੇ ਬੈਕ ਲਾਉਣ ਤੱਕ ਮੇਰਾ ਜਾਣੀ 1 ਆਵਰ ਮੈਂ ਸਪੈਂਡ ਕੀਤਾ। ਤੇ ਇਸ ਤਰ੍ਹਾਂ ਜਿਹੜਾ ਮੈਂ ਆਪਣਾ ਬਜਟ ਆ ਬਹੁਤ ਹੀ ਮੈਂ ਇਹਨੂੰ ਕੱਟ ਕੀਤਾ। ਤੇ ਮੇਰੇ ਕੋਲ ਹੋਰ ਵੀ ਕਈ ਰੂਮ ਆ ਜਿਨ੍ਹਾਂ ਦੇ ਵਿੱਚ ਮੈਂ ਇਸ ਤਰ੍ਹਾਂ ਕੰਮ ਕਰਨਾ ਕਿ ਮੈਂ ਦੂਜਿਆਂ ਰੂਮਾਂ ਦੇ ਵਿੱਚ ਵੀ ਆਪਣਾ ਇਸੇ ਤਰ੍ਹਾਂ ਮਨੀ ਸੇਵ ਕਰੂੰਗਾ। ਅੱਜ ਲਈ ਇੰਨੇ ਦੋਸਤੋ, ਧੰਨਵਾਦ ਵੀਡੀਓ ਦੇਖਣ ਦੇ ਲਈ। ਜੇ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕੀਤਾ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।